विक्रम जी सत श्रीकाल। मैं थोड़ा धन्यवाद करना चाहना है। तुसी अज मेरे नाल एक चर्चा शामिल होए। अज जिहड़े गल करनी है जिहदे बारे वो हैगा हेल्थ इंश्योरेंस। ठीक है मैं जी। तुहानू दसणा चाहूंगा कि भारत विच सेहत बीमा भारत दी आर्थिकता दा एक वध रिहा हिस्सा है। भारतीय ठीक है। हेल्थ केयर सिस्टम दुनिया की सब तो वड्डी प्रणाली हैगी है, जिस नाल यह चिंता करता है कि लगभग 1.3 बिलियन संभावी लाभपात्री हैगे हैं जिहड़े हेल्थ इंश्योरेंस दे हैं। ठीक है। भारत विच सेहत संभाल उद्योग तेजी नाल आमदन अते रुजगार सिर्जन दे मामले विच देश दे सब तो महत्वपूर्ण खेत्रां विचों एक बन गया है जी। तुसीं ठीक है जी। देखिया होणा कोविड दे दौरान ते कोविड दे बाद भी बहुत लोकी हुण ज्यादा सेहत बीमा कराण लग गए ने, ते हाँ जी, हाँ जी। इह लाभकारी भी साबित होया है। 2018 विच 100 मिलियन भारतीय परिवार, जे मैं सीधे आंकड़िया की गल करा, 500 मिलियन लोगों ने सेहत का कवरेज लाभ नहीं सीगा उन्हां कोल 2018 तक। हाँ जी, हाँ जी। ते 2011 विच भारत दे कुल घरेलू उत्पाद का 4% सेहत खेत्र विच खर्च किया गया सी। विश्व सेहत संगठन जिन्हों अपन WHO भी कहने हाँ, दे अनुसार एक ब्रिक्स विचों सब तो घट है। हाँ नीतियां दी उपलब्ध हन जो व्यक्तिगत अते परिवारक कवर दी पेशकश करदियां हन। इस जीवन बीमा के विच सानू सहूलतां जेड़ियां मिलदियां। वित्तीय साल 2014-15 लई सेहत बीमा प्रीमियम 20,440 रुपए सीगा। तुसी भी देखिया होना हाँ जी। स्थिति अते सेवावां दी व्यवस्था एक राज तों दूजे राज विच काफी वक्री हुंदी है। हाँ, हालांकि जनतक सेहत सेवावां सिद्धांतक तौर ते सारिया नू मुफ्त बुनियादी सेहत ते इकबाल प्रदान करदियां हन, जिहड़ी जिदां सरकारियां जिहड़ी योजनावां हुंदियां ने। पर फिर भी जिदां तुहानू पता है वी जिदां इह प्राइवेट हॉस्पिटल हुंदे ने, इहनां दे खर्चे बहुत ज्यादा हुंदे ने, हाँ जी। जिहदे विच सेहत बीमा एक बहुत लाभकारी साबित हुंदा है लोकां लई। सेहत बीमा नाल तुहानू मौके ते अपने कोलों खर्चन दी लोड़ नहीं पैंदी जेकर तुसीं सेहत बीमा लिता होया ठीक है। है। सेहत बीमे विच तुहानू बहुत सारियां सहूलतां मिल जांदियां ने, जिदा कि कैशलैस फैसिलिटी हुंदी है, तुहाडे कई वड्डियां बीमारियां नू ओह कवर करदी है जिहदा सहज इलाज कराना हर एक बंदे दे वस दा नहीं हुंदा। जे मैं आपां गल करिए, हालांकि जनतक सेहत सेवावां जिहड़ियां है वो हर एक दा कहना बुनियादी सेहत देखभाल एक उहदा हक है, हर बंदे दा हक है। जे आपां हाँ जी। नतीजे वजों गल करिए, ज्यादातर आबादी प्राइवेट सेहत सेवावां वल मुड़दी है, जिदा मैं दस्सिया जी, तुहानू, हाँ जी, हाँ जी। जो वधेरी महंगाई देखभाल अते बहुत ही आसान गुणवत्ता दी पेशकश करदियां हन, क्योंकि प्राइवेट जिहड़े हॉस्पिटल होंदे उत्थे सहूलतां मिलदियां ने। भारत विच सेहत प्रणाली जनतक अते निजी प्रदातवां नूं मिलाउंदी है। जनतक सेहत सहूलतां मुढली देखभाल प्रदान करन वाले स्थानक क्लिनिक, खेतरी हस्पताल, राष्ट्री हस्पताल या संघी राज्यां अते संघी राज द्वारा फंड किते जांदे हन। जिहड़ी सरकारियां सहूलतां मिलदियां ने, ओह ग्रांटां आउंदियां ने। हाँ,
ਜਨਤਕ ਸਿਹਤ ਸੇਵਾਵਾਂ ਇੱਕ ਸੰਘੀ ਰਾਜ ਤੋਂ ਦੂਜੇ ਰਾਜ ਵਿੱਚ ਬਹੁਤ ਵੱਖਰੀਆਂ ਹਨ। ਕੁਝ ਰਾਜਾਂ ਜਿਵੇਂ ਕਿ ਤਮਿਲਨਾਡੂ ਜਾਂ ਕੇਰਲ ਵਿੱਚ ਜਨਤਕ ਸਿਹਤ ਸਹੂਲਤਾਂ ਦੇਖਭਾਲ ਯਾਤਰਾ ਦੇ ਪਹਿਲ ਪੜਾਅ ਵਜੋਂ ਆਪਣੀ ਭੂਮਿਕਾ ਨਿਭਾਉਂਦੇ ਹਨ, ਪਰ ਕੁਝ ਰਾਜਾਂ ਤੋਂ ਬਾਹਰ ਜਨਤਕ ਖੇਤਰ ਆਬਾਦੀ ਦੀਆਂ ਬੁਨਿਆਦੀ ਸਿਹਤ ਲੋੜਾਂ ਪ੍ਰਦਾਨ ਕਰਨ ਦੇ ਟੀਚੇ ਤੱਕ ਨਹੀਂ ਪਹੁੰਚਦੀ। ਉਹ ਲੋਕਾਂ ਤੱਕ ਪਹੁੰਚ ਨਹੀਂ ਪਾਉਂਦੀ, ਸਹੂਲਤਾਂ ਸਰਕਾਰ ਦਿੰਦੀ ਹੈ ਪਰ ਉੱਥੇ ਤੱਕ ਪਹੁੰਚ ਨਹੀਂ ਪਾਉਂਦੀ। ਭਾਰਤ ਦੇ ਜਨਤਕ ਸਿਹਤ ਖਰਚੇ ਦੂਜੇ ਮੱਧ ਆਮਦਨ ਵਾਲੇ ਦੇਸ਼ਾਂ ਦੇ ਮੁਕਾਬਲੇ ਘੱਟ ਹਨ। ਬਾਕੀ ਜੇ ਆਪਾਂ ਗੱਲ ਕਰੀਏ ਹੋਰ ਦੇਸ਼ਾਂ ਦੀ, ਉਹ ਸਿਹਤ ਦੇ ਉੱਤੇ ਜ਼ਿਆਦਾ ਖਰਚ ਕਰਦੇ ਨੇ, ਪਰ ਭਾਰਤ ਇਸ ਹਲੇ ਵੀ ਬਾਕੀ ਹਜ਼ੇ ਦੇਸ਼ਾਂ ਤੋਂ ਪਿੱਛੇ ਹੈਗਾ ਇਸ ਮਾਮਲੇ ਚ। ਜੇ ਗੱਲ ਕਰੀਏ 2012 ਵਿੱਚ ਉਹਨਾਂ ਦਾ ਕੁੱਲ ਘਰੇਲੂ ਉਤਪਾਦ ਦਾ 4% ਹਿੱਸਾ ਸੀ, ਜੋ ਕਿ ਚੀਨ ਵਿੱਚ 6% ਹੈ। ਤੇ ਪ੍ਰਤੀ ਜਨਤਕ ਸਿਹਤ ਖਰਚੇ ਦਾ ਸੰਦਰਭ ਵਿੱਚ ਭਾਰਤ ਵਿੱਚ 190 ਦੇਸ਼ਾਂ ਵਿੱਚੋਂ 184 ਥਾਂ ਤੇ ਹੈਗਾ। ਠੀਕ ਹੈ, ਤਾਂ ਇਸ ਕਰਕੇ ਜਿਹੜਾ ਸਿਹਤ ਬੀਮਾ ਹੈ ਉਹ ਭਾਰਤ ਵਿੱਚ ਬਹੁਤ ਕਾਮਯਾਬ ਹੈ, ਕਿਉਂਕਿ ਇਹਦੇ ਨਾਲ ਹਰ ਬੰਦੇ ਨੂੰ ਸਹੂਲਤਾਂ ਮਿਲਦੀਆਂ ਨੇ ਤੇ ਉਹਨਾਂ ਨੂੰ ਘੱਟ ਪੈਸੇ ਦੇ ਕੇ ਸਹੂਲਤਾਂ ਜ਼ਿਆਦਾ ਮਿਲਦੀਆਂ ਨੇ। ਹਾਂਜੀ, ਤੁਸੀਂ ਹਸਪਤਾਲ ਵਿੱਚ ਜਾ ਕੇ ਆਪਣਾ ਸਿਹਤ ਬੀਮਾ ਦਾ ਕਾਰਡ ਜਾਂ ਫਿਰ ਜੋ ਏਜੰਟ ਜਿਸ ਕੰਪਨੀ ਦਾ ਤੁਸੀਂ ਸਿਹਤ ਬੀਮਾ ਲਿੱਤਾ ਹੁੰਦਾ ਉਸਦੇ ਏਜੰਟ ਨੂੰ ਦੱਸਣਾ ਹੁੰਦਾ ਵੀ ਅਸੀਂ ਇੱਥੇ ਕਿ ਬੰਦਾ ਉੱਥੇ ਐਡਮਿਟ ਹੈ ਜਾਂ ਕਿੱਦਾਂ, ਤਾਂ ਉਸਨੂੰ ਉਸ ਚੀਜ਼ ਦੀ ਫੈਸਿਲਿਟੀ ਮਿਲਦੀ ਹੈ, ਸਹੂਲੀਅਤ ਮਿਲਦੀ ਹੈ। ਤੇ ਤੁਹਾਡੀ ਹੈਲਥ ਇੰਸ਼ੋਰੈਂਸ ਕੰਪਨੀ ਤੁਹਾਡੇ ਸਾਰੇ ਪੈਸਿਆਂ ਦਾ ਹਿਸਾਬ, ਜਿਹੜੇ ਖਰਚਾ ਤੁਹਾਡਾ ਹਸਪਤਾਲ ਚ ਹੋਇਆ ਹੁੰਦਾ ਉਸਨੂੰ ਸਾਰਾ ਸਾਂਭ ਲੈਂਦੀ ਹੈ। ਤੇ ਤੁਸੀਂ ਆਪਣੇ ਜੋ ਵੀ ਤੁਹਾਡੇ ਪਰਿਵਾਰ ਚ ਐਡਮਿਟ ਹੁੰਦਾ ਉਹਨੂੰ ਤੁਸੀਂ ਚੰਗੀ ਦੇਖਭਾਲ ਕਰ ਸਕਦੇ ਹੋ। ਤੇ ਇਹ ਵਿੱਤੀ ਬੋਝ ਸਭ ਤੋਂ ਗਰੀਬਾਂ ਲੋਕਾਂ ਦੇ ਹਸਪਤਾਲ ਦੇ ਖਰਚਿਆਂ ਨੂੰ ਕਵਰ ਕਰਨ ਲਈ ਸਿਹਤ ਬੀਮਾ ਦੀ ਸ਼ੁਰੂਆਤ ਦਾ ਇੱਕ ਮੁੱਖ ਕਾਰਨ ਰਿਹਾ ਹੈ। ਭਾਰਤ ਵਿੱਚ ਸਿਹਤ ਬੀਮਾ ਆਮ ਤੌਰ ਤੇ ਸਿਰਫ ਹਸਪਤਾਲ ਵਿੱਚ ਦਾਖਲ ਹੋਣ ਅਤੇ ਭਾਰਤ ਦੇ ਹਸਪਤਾਲਾਂ ਵਿੱਚ ਇਲਾਜ ਲਈ ਭੁਗਤਾਨ ਕਰਦਾ ਹੈ। ਭਾਰਤ ਵਿੱਚ ਸਿਹਤ ਨੀਤੀਆਂ ਦੇ ਤਹਿਤ ਬਾਹਰੀ ਰੋਗੀ ਸੇਵਾਵਾਂ ਦਾ ਭੁਗਤਾਨ ਨਹੀਂ ਕੀਤਾ ਜਾਂਦਾ। ਵੀ ਤੁਸੀਂ ਸਿਰਫ ਜੇ ਭਾਰਤ ਵਿੱਚ ਰਹਿੰਦੇ ਤੁਹਾਡਾ ਭਾਰਤ ਦੀ ਕੰਪਨੀ ਚ ਤਾਂ ਇੱਥੇ ਇਲਾਜ ਹੋਊਗਾ, ਉਹਦਾ ਬਾਹਰ ਜੇ ਤੁਸੀਂ ਕਿਤੇ ਦੂਜੀ ਦੇਸ਼ ਚ ਗਏ ਤਾਂ ਉੱਥੇ ਨਹੀਂ ਹੋ ਸਕਦਾ ਇਸ ਇੰਸ਼ੋਰੈਂਸ ਨਾਲ ਇਲਾਜ ਤੁਹਾਡਾ। ਭਾਰਤ ਵਿੱਚ ਪਹਿਲੀਆਂ ਸਿਹਤ ਨੀਤੀਆਂ ਮੈਡੀਕਲੇਮ ਪਾਲਿਸੀਆਂ ਸਨ। ਸਾਲ 2000 ਵਿੱਚ ਭਾਰਤ ਸਰਕਾਰ ਨੇ ਬੀਮਾ ਨੂੰ ਉਧਾਰ ਕੀਤਾ ਅਤੇ ਪ੍ਰਾਈਵੇਟ ਖਿਡਾਰੀਆਂ ਨੂੰ ਬੀਮਾ ਖੇਤਰ ਵਿੱਚ ਆਉਣ ਦੀ ਇਜਾਜ਼ਤ ਦੇ ਦਿੱਤੀ, ਜਿਹਦੇ ਕਰਕੇ ਇਹਨਾਂ ਸਹੂਲਤਾਂ ਚ ਹੋਰ ਜ਼ਿਆਦਾ ਇਜਾਫਾ ਹੋਇਆ, ਇਹ ਸਹੂਲਤਾਂ ਹੋਰ ਵੱਧ ਗਈਆਂ। ਭਾਰਤ ਵਿੱਚ ਨਿੱਜੀ ਬੀਮਾ ਕੰਪਨੀਆਂ ਦੇ ਆਗਮਨ ਨੇ ਕਈ ਨਵੀਨਤਾਕਾਰੀ ਉਤਪਾਦਾਂ ਜਿਵੇਂ ਕਿ ਪਰਿਵਾਰਿਕ ਫਲੋਟਰ ਯੋਜਨਾ, ਟਾਪ ਅਪ ਯੋਜਨਾ, ਗੰਭੀਰ ਬਿਮਾਰੀਆਂ ਦੀਆਂ ਯੋਜਨਾ, ਹਸਪਤਾਲ ਨਗਦ ਅਤੇ ਟਾਪ ਅਪ ਪਾਲਿਸੀਆਂ ਦੀ ਸ਼ੁਰੂਆਤ ਕੀਤੀ, ਜਿਹਦੇ ਬਾਰੇ ਸ਼ਾਇਦ ਤੁਹਾਨੂੰ ਵੀ ਪਤਾ ਹੋਣਾ। ਸਿਹਤ ਬੀਮਾ ਖੇਤਰ ਘਣਤਾ ਦੀ ਗਣਨਾ ਵਿੱਚ ਲਗਭਗ 10% ਹੈ। ਭਾਰਤ ਇੱਕ ਅਜਿਹਾ ਦੇਸ਼ ਹੈ ਜਿਸ ਵਿੱਚ ਸਭ ਤੋਂ ਘੱਟ ਸਿਹਤ ਬੀਮੇ ਦੀ ਪਹੁੰਚ ਹੈ, ਲੋਕਾਂ ਚ ਦੇ ਬਾਰੇ ਜਾਗਰੂਕਤਾ ਬਹੁਤ ਘੱਟ ਹੈ। ਤੇ ਇਸ 10 ਜੇ ਆਪਾਂ ਗੱਲ ਕਰੀਏ ਕਿ ਸ਼ਹਿਰੀ ਖੇਤਰਾਂ ਵਿੱਚ ਸਿਰਫ 18% ਲੋਕੀ ਸਿਹਤ ਬੀਮਾ ਲੈਂਦੇ ਆ ਤੇ ਪਿੰਡਾਂ ਵਿੱਚ ਸਿਰਫ 14% ਜੀਵਨ ਬੀਮਾ ਲੈਂਦੇ ਆ, ਕਿਸੇ ਵੀ ਕਿਸਮ ਦੀ ਸਿਹਤ ਬੀਮਾ ਯੋਜਨਾ ਦੇ ਅਧੀਨ ਆਉਂਦੇ ਨੇ। ਸਿਹਤ ਬੀਮਾ ਦੀ ਘੱਟ ਪ੍ਰਵੇਸ਼ ਅਤੇ ਕਵਰੇਜ ਦਾ ਇੱਕ ਮੁੱਖ ਕਾਰਨ ਸੈਕਟਰ ਵਿੱਚ
ਮੁਕਾਬਲਾ ਵੀ ਘੱਟ ਹੈ। ਜਿਹੜੀ ਸਿਹਤ ਬੀਮਾ ਹੈ ਉਹ ਉਹਨੂੰ ਉਹ IRDAI ਦੀ ਦੇਖ ਰੇਖ ਦੇ ਵਿੱਚ ਕੰਮ ਕਰਦਾ ਹੈ। ਕੋਈ ਵੀ ਬੀਮਾ ਕੰਪਨੀ ਹੋਵੇ ਉਹ IRDAI ਦੇ ਦੇਖ ਰੇਖ ਦੇ ਵਿੱਚ ਕੰਮ ਕਰਦਾ ਹੈ ਤਾਂ ਕਿ ਲੋਕਾਂ ਨਾਲ ਕੋਈ ਗਲਤ ਨਾ ਹੋ ਸਕੇ। ਜਿੱਦਾਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਹਤ ਬੀਮਾ ਦੀ ਤੁਸੀਂ ਮਤਲਬ ਕਿੱਦਾਂ ਇਸਤੇਮਾਲ ਹੁੰਦਾ, ਹਸਪਤਾਲ ਵਿੱਚ ਭਰਤੀ ਕਰਨ ਦੀਆਂ ਯੋਜਨਾਵਾਂ ਜਿੱਦਾਂ ਹੁੰਦੀਆਂ ਨੇ ਵੀ ਮੁਆਵਜ਼ੇ ਦੀਆਂ ਯੋਜਨਾਵਾਂ ਹੈ ਜਿਹੜੀਆਂ ਸਿਹਤ ਬੀਮੇ ਦੀ, ਜੋ ਬੀਮੇ ਦੀ ਰਕਮ ਦੇ ਅਧੀਨ ਬੀਮੇ ਵਾਲੇ ਦੇ ਹਸਪਤਾਲ ਵਿੱਚ ਦਾਖਲ ਹੋਣ ਦੀ ਲਾਗਤ ਅਤੇ ਡਾਕਟਰੀ ਪਰਚੀਆਂ ਦਾ ਭੁਗਤਾਨ ਕਰਦੀਆਂ ਹਨ। ਜਦੋਂ ਕੋਈ ਮਰੀਜ਼ ਦਾਖਲ ਹੋਇਆ ਉਦੋਂ ਤੋਂ ਲੈ ਕੇ ਜਦ ਉਹਦੀ ਦਵਾਈਆਂ ਤੱਕ ਦਾ ਖਰਚਾ ਇਹ ਸਿਹਤ ਬੀਮਾ ਵਾਲੇ ਚੁੱਕਦੇ ਨੇ। ਠੀਕ, ਬੀਮੇ ਦੀ ਰਕਮ ਵਿਅਕਤੀਗਤ ਸਿਹਤ ਨੀਤੀਆਂ ਦੇ ਮਾਮਲੇ ਵਿੱਚ ਪ੍ਰਤੀ ਮੈਂਬਰ ਦੇ ਆਧਾਰ ਤੋਂ ਦੇ ਨਾਲ ਹੁੰਦੀ ਹੈ ਜਾਂ ਫਿਰ ਪਰਿਵਾਰਕ ਫਲੋਟਰ ਪਾਲਿਸੀਆਂ ਹੁੰਦੀਆਂ ਨੇ। ਜਿਹੜੀ ਫਲੋਟਰ ਪਾਲਿਸੀਆਂ ਦੇ ਮਾਮਲੇ ਵਿੱਚ ਬੀਮੇ ਦੀ ਰਕਮ ਦੀ ਵਰਤੋਂ ਯੋਜਨਾ ਦੇ ਅਧੀਨ ਬੀਮੇ ਵਾਲੇ ਕਿਸੇ ਵੀ ਮੈਂਬਰ ਦੁਆਰਾ ਕੀਤੀ ਜਾ ਸਕਦੀ ਹੈ, ਜਿੱਦਾਂ ਕਿ ਪਰਿਵਾਰ ਦਾ ਕੋਈ ਵੀ ਇੱਕ ਮੈਂਬਰ ਬਾਕੀਆਂ ਦੇ ਬੀਮੇ ਦੀ ਕਵਰੇਜ ਵੀ ਇਸਤੇਮਾਲ ਕਰ ਸਕਦਾ ਹੈ। ਜਿਹੜਾ ਪਰਿਵਾਰਕ ਫਲੋਟਰ ਸਿਹਤ ਬੀਮਾ ਹੈ ਇੱਕ ਇੱਦਾਂ ਦੀ ਯੋਜਨਾ ਹੈ ਜਿਹਦੇ 'ਚ ਪੂਰੇ ਪਰਿਵਾਰ ਨੂੰ ਇਹ ਕਵਰ ਕਰਦੀ ਹੈ, ਜਿੱਦਾਂ ਕਿ ਇਹਦਾ ਨਾਂ ਦੱਸਦਾ ਹੈ ਪਰਿਵਾਰਕ ਫਲੋਟਰ। ਤੇ ਇਹ ਬਿਮਾਰੀ ਦੇ ਵਿਰੁੱਧ ਕਵਰ ਦੀ ਪੇਸ਼ਕਸ਼ ਕਰਦਾ ਹੈ ਜਿਹਦਾ ਨਾਂ ਹੈ ਪੂਰਵ ਮੌਜੂਦਾ ਰੋਗ ਕਵਰ ਯੋਜਨਾ, ਜਿਹੜੀ ਜਿੱਦਾਂ ਕਿਸੇ ਨੂੰ ਪਹਿਲਾਂ ਬਿਮਾਰੀ ਹੋਵੇ ਉਹਦੀ ਉਹ ਕਵਰ ਚਾਹੁੰਦਾ ਕਰਨਾ, ਉਹ ਇਹਦੇ ਵਿੱਚ ਉਹਨੂੰ ਕਵਰ ਕਰਾ ਸਕਦਾ ਹੈ। ਜੇ ਦੱਸਾਂ ਵੀ ਤੁਹਾਨੂੰ 2 ਤੋਂ 4 ਸਾਲ ਦੀ ਉਡੀਕ ਦੀ ਮਿਆਦ ਤੋਂ ਬਾਅਦ ਇਹ ਬੀਮਾ ਕਰਤਾ ਨੂੰ ਸਾਰੇ ਕਵਰ ਦਿੰਦਾ ਹੈ। ਅੱਛਾ, ਮਤਲਬ ਬੰਦੇ ਨੂੰ 2-4 ਸਾਲ ਇੰਤਜ਼ਾਰ ਕਰਨਾ ਪੈਂਦਾ, ਉਹਦੇ ਬਾਅਦ ਉਹ ਸਾਰੀਆਂ ਬਿਮਾਰੀਆਂ ਨੂੰ ਕਵਰ ਕਰ ਲੈਂਦਾ ਹੈ। ਇਹਦੇ ਸੀਨੀਅਰ ਸਿਟੀਜ਼ਨ ਦੇ ਲਈ ਵੀ ਇੱਕ ਸਪੈਸ਼ਲ ਸਕੀਮ ਹੁੰਦੀ ਹੈ ਤੇ ਇੱਕ ਜਣੇਪਾ ਸਿਹਤ ਬੀਮਾ ਹੁੰਦਾ ਹੈ ਜਿਹਦੇ ਅਤੇ ਹੋਰ ਵਾਧੂ ਖਰਚਿਆਂ ਲਈ ਕਵਰੇਜ ਯਕੀਨਨ ਬਣਾਉਂਦਾ ਹੈ। ਇਹ ਜਨਮ ਤੋਂ ਪਹਿਲਾਂ ਅਤੇ ਬਾਅਦ ਦੀ ਦੇਖਭਾਲ, ਬੱਚੇ ਦੀ ਡਿਲੀਵਰੀ ਦੋਵਾਂ ਦਾ ਧਿਆਨ ਰੱਖਦਾ ਹੈ। ਹੋਰ ਬੀਮੇ ਦੀ ਤਰ੍ਹਾਂ ਜਣੇਪਾ ਬੀਮਾ ਪ੍ਰਦਾਤਾ ਕੋਲ ਨੈਟਵਰਕ ਹਸਪਤਾਲਾਂ ਦੀ ਵਿਸ਼ਾਲ ਸ਼੍ਰੇਣੀ ਹੁੰਦੀ ਹੈ। ਵੀ ਤੁਸੀਂ ਕਿਸੇ ਵੀ ਪ੍ਰਾਈਵੇਟ ਹਸਪਤਾਲ ਚਲੇ ਜਾਓ, ਤੁਹਾਡਾ ਅੱਜ ਕੱਲ੍ਹ ਸਾਰੀ ਕੰਪਨੀਆਂ ਨੇ ਹਸਪਤਾਲਾਂ ਨਾਲ ਟਾਈ ਅਪ ਕੀਤਾ ਹੁੰਦਾ ਹੈ। 2010 ਤੋਂ ਇੰਦਰਾ ਗਾਂਧੀ ਮਾਤ੍ਰਿਤਾ ਸਹਿਯੋਗ ਯੋਜਨਾ ਪ੍ਰੋਗਰਾਮ ਜੋ ਕਿ ਮਹਿਲਾ ਅਤੇ ਬਾਲ ਵਿਕਾਸ ਮੰਤਰਾਲੇ ਦੁਆਰਾ ਚਲਾਇਆ ਜਾਂਦਾ ਹੈ। ਇਹ ਪ੍ਰੋਗਰਾਮ 19 ਸਾਲ ਜਾਂ ਇਸ ਤੋਂ ਵੱਧ ਉਮਰ ਦੀਆਂ ਲੇਡੀਜ਼ ਲਈ ਹੁੰਦਾ। ਉਹਨਾਂ ਦੀਆਂ ਪਹਿਲੀਆਂ 3 ਕਿਸ਼ਤਾਂ ਦਾ ਭੁਗਤਾਨ ਕੁੱਲ 6,000 ਦੀ ਰਕਮ ਸ਼ਾਮਲ ਹੋਇਆ ਜਿਹਦੇ 'ਚ ਉਹ ਫੈਮਿਲੀ ਦੇ ਲਈ ਹੁੰਦਾ। ਠੀਕ ਹੈ ਜੀ। ਜਿਹੜੀ ਹੈਲਥ ਪਾਲਿਸੀ ਹੁੰਦੀ ਹੈ ਇਹਦੇ 'ਚ ਹਸਪਤਾਲ ਦਾ ਜਿਹੜਾ ਰੋਜ਼ਾਨਾ ਨਗਦ ਦਾ ਖਰਚਾ ਹੁੰਦਾ ਉਹਦਾ ਤੁਹਾਨੂੰ ਉਹ ਨਹੀਂ ਤੁਹਾਨੂੰ ਕਰਨਾ ਪੈਂਦਾ ਅਤੇ ਗੰਭੀਰ ਬਿਮਾਰੀਆਂ ਦਾ ਇਲਾਜ ਤੁਹਾਨੂੰ ਸੌਖਾ ਮਿਲ ਜਾਂਦਾ ਹੈ ਇਹਨਾਂ ਦੇ ਕਾਰਨ। ਅਤੇ ਇਹਨਾਂ ਦੀ ਹੋਰ ਜਿੱਦਾਂ ਪ੍ਰੋ ਸਰਗਮ ਯੋਜਨਾ, ਰੋਗ ਸੰਬੰਧੀ ਵਿਸ਼ੇਸ਼ ਯੋਜਨਾ, ਹਰ ਇੱਕ ਬਿਮਾਰੀ ਦੀ ਆਪਣੀ ਇੱਕ ਅੱਡ ਯੋਜਨਾ ਹੁੰਦੀ ਹੈ। ਰੋਗ ਸੰਬੰਧੀ ਵਿਸ਼ੇਸ਼ ਯੋਜਨਾ ਦੀ ਗੱਲ ਕਰੀਏ, ਜੇ ਕੁਝ ਕੰਪਨੀਆਂ ਡੇਂਗੂ ਕੇਅਰ ਵਰਗੀਆਂ ਖਾਸ ਤੌਰ 'ਤੇ ਤਿਆਰ ਕੀਤੀਆਂ ਬਿਮਾਰੀ ਸੰਬੰਧੀ ਯੋਜਨਾਵਾਂ ਵੀ ਪੇਸ਼ਕਸ਼ ਕਰਦੀਆਂ ਨੇ। ਜਿੱਦਾਂ ਦੱਸਿਆ ਕਿ ਹਰ ਇੱਕ ਬਿਮਾਰੀ ਦਾ ਇੱਕ ਸਪੈਸ਼ਲ ਯੋਜਨਾ ਹੁੰਦੀ ਆ, ਪੋਲਿਸੀ ਹੁੰਦੀ ਆ। ਅਤੇ ਇਹ ਭਾਰਤ ਵਿੱਚ ਡੇਂਗੂ ਵਰਗੀਆਂ ਵਾਇਰਲ ਬਿਮਾਰੀਆਂ ਦੀ ਵੱਧ ਰਹੀ ਘਟਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਤਿਆਰ ਕੀਤੀ ਗਈ ਹੈ। ਇੱਦਾਂ ਦੀ ਕਈ ਸਾਰੀ ਯੋਜਨਾਵਾਂ ਹੈਗੀਆਂ ਜੀ ਹੈਲਥ ਇੰਸ਼ੋਰੈਂਸ ਦੇ ਵਿੱਚ। ਅਤੇ ਹੁਣ ਵਿਕਰਮ ਜੀ ਇਹ ਸੀਗੇ ਮੇਰੇ ਵਿਚਾਰ ਹੈਲਥ ਇੰਸ਼ੋਰੈਂਸ ਦੇ ਲਈ, ਤੁਸੀਂ ਆਪਣੇ ਵਿਚਾਰ ਸਾਂਝਾ ਕਰਿਓ ਜੀ ਵਿਕਰਮ ਜੀ।
ਜੀ ਬਾਈ ਜੀ, ਤੁਸੀਂ ਜੋ ਜਾਣਕਾਰੀ ਸਾਡੇ ਨਾਲ ਸਾਂਝਾ ਕੀਤੀ ਉਹ ਸੁਣ ਕੇ ਬਹੁਤ ਵਧੀਆ ਲੱਗਿਆ, ਬਹੁਤ ਚੰਗਾ ਲੱਗਿਆ। ਪਰ ਮੈਨੂੰ ਕੀ ਲੱਗਦਾ, ਜਿਹੜਾ ਬੀਮਾ ਹੈ ਨਾ, ਇਹ ਬੇਨਤੀ ਦਾ ਵਿਸ਼ਾ ਹੈ, ਜਿਹਦਾ ਮਤਲਬ ਹੈ ਕਿ ਬੀਮੇ ਲਈ ਬੇਨਤੀ ਕੀਤੀ ਜਾਣੀ ਹੈ ਜਾਂ ਮੰਗੀ ਜਾਣੀ ਹੈ, ਅਤੇ ਇਸ ਜਬਰਦਸਤੀ ਨਹੀਂ ਕੀਤੀ ਹੈ। ਪਰ ਅਸਲ ਵਿੱਚ ਬਹੁਤੇ ਲੋਕ ਕੀ ਕਰਦੇ ਨੇ, ਕਦੇ ਬੀਮਾ ਦੀ ਮੰਗ ਜਾਂ ਬੇਨਤੀ ਨਹੀਂ ਕਰਦੇ, ਪਰ ਕਿਸੇ ਨਾ ਕਿਸੇ ਕਰਕੇ ਮਤਲਬ ਬੀਮਾ ਖਰੀਦਣ ਤੋਂ ਝਿਜਕਦੇ ਨੇ। ਭਾਰਤ ਉਦਯੋਗ ਦਾ ਇੱਕ ਕੇਂਦਰ ਹੋਣ ਦੇ ਨਾਤੇ ਵਿਸ਼ਾਲ ਸਕੋਪ ਅਤੇ ਵਿਕਾਸ ਦੇ ਨਾਲ ਅੱਜ ਵੀ ਸਿਹਤ ਬੀਮੇ ਦੇ ਮਾਮਲੇ ਵਿੱਚ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਇੱਕ ਅਧਿਐਨ ਦੇ ਅਨੁਸਾਰ ਹਜੇ ਵੀ ਭਾਰਤ ਚ ਵੱਡੀ ਆਬਾਦੀ ਹੈ ਜਿਹੜੀ ਸਿਹਤ ਬੀਮੇ ਦੇ ਅਧੀਨ ਨਹੀਂ ਆਉਂਦੀ ਹੈ। ਸਿਹਤ ਬੀਮਾ ਜਿਹੜਾ ਆਪਣਾ ਹੈ, ਨਿਸ਼ਚਿਤ ਡਾਕਟਰੀ ਸਥਿਤੀਆਂ ਦੇ ਹਾਲਾਤਾਂ ਵਿੱਚ ਲੋਕਾਂ ਦੇ ਵੱਡੇ ਖਰਚਿਆਂ ਨੂੰ ਘਟਾਉਣ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ, ਜਿਸ ਤਰ੍ਹਾਂ ਤੁਸੀਂ ਸਾਨੂੰ ਦੱਸਿਆ ਹੁਣ ਸਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝਾ ਕੀਤੀ ਸੀ। ਵੱਧਦੀ ਡਾਕਟਰੀ ਲਾਗਤਾਂ, ਮੰਦੀ, ਹਰ ਪਾਸੇ ਫੈਲ ਰਹੀਆਂ ਨਵੀਆਂ ਬਿਮਾਰੀਆਂ ਦੇ ਨਾਲ ਜਿਹੜਾ ਬੀਮਾ ਪਾਲਿਸੀ ਹੈ ਇਹਨਾਂ ਦਾ ਕਬਜ਼ਾ, ਇਹਨਾਂ ਮੁਸ਼ਕਲਾਂ ਸਮੱਸਿਆ ਨੂੰ ਲੜਨ ਵਾਸਤੇ ਇਹਨਾਂ ਨਾਲ ਲੜਨਾ ਜਿਹੜਾ ਹੈ ਆਸਾਨ ਬਣਾਉਂਦਾ ਸਾਡਾ ਸਿਹਤ ਬੀਮਾ। ਇਸ ਦੇ ਨਾਲ ਹੀ ਅੱਜ ਦੇ ਸੰਸਾਰ ਵਿੱਚ ਇੰਨੀ ਮਹਿੰਗਾਈ ਦੇ ਨਾਲ ਲੋਕਾਂ ਦੀ ਖਰੀਦ ਸ਼ਕਤੀ ਜਿਹੜੀ ਹੈ ਕਾਫੀ ਘੱਟ ਗਈ ਹੈ, ਇਹ ਸਭ ਦੇ ਨਾਲ ਸਿਹਤ ਸਮੱਸਿਆ ਭਾਰੀ ਕਰਜ਼ੇ ਦਾ ਕਾਰਨ ਵੀ ਬਣ ਸਕਦੀਆਂ। ਜੇਬ ਤੋਂ ਬਾਹਰ ਅੱਜ ਦੀ ਡੇਟ ਇੰਨੇ ਹਨੇਰੇ ਖਰਚੇ ਹੋ ਗਏ ਨੇ, ਇਹਨਾਂ ਦੇ ਬਾਵਜੂਦ ਵੀ ਭਾਰਤੀ ਆਬਾਦੀ ਹਜੇ ਵੀ ਬੀਮਾ ਪਾਲਿਸੀਆਂ ਨੂੰ ਖਰੀਦਣ ਜਾਂ ਨਿਵੇਸ਼ ਕਰਨ ਤੋਂ ਝਿਜਕਦੀ ਹੈ। ਸਿਹਤ ਬੀਮਾ ਉਦਯੋਗ ਹੈ, ਇਹਦੇ ਪ੍ਰੀਮੀਅਮ ਢਾਂਚੇ, ਉੱਚ ਦਾਅਵੇ ਅਨੁਪਾਤ ਅਤੇ ਸਿਹਤ ਬੀਮਾ ਖਰੀਦਣ ਵਿੱਚ ਝਿਜਕ ਨੂੰ ਇਸ ਰੂਪ ਵਿੱਚ ਸ਼ੁਰੂਆਤ ਤੋਂ ਲੈ ਕੇ ਮਹੱਤਵਪੂਰਨ ਤਬਦੀਲੀਆਂ ਹੁਣ ਤੱਕ ਅਸੀਂ ਅਨੁਭਵ ਕੀਤੀਆਂ, ਜਿਸ ਨੇ ਕਿ ਨਿੱਜੀ ਕੰਪਨੀਆਂ ਨੂੰ ਭਾਰਤੀ ਬਾਜ਼ਾਰ ਵਿੱਚ ਵਿਕਾਸ ਕਰਨ ਲਈ ਇੱਕ ਪਲੇਟਫਾਰਮ ਦਿੱਤਾ ਹੈ। ਇਸ ਖੋਜ ਵਿੱਚ ਅਸੀਂ ਨਾ ਭਾਰਤ ਦੇ ਸਿਹਤ ਬੀਮਾ ਉਦਯੋਗ ਦੇ ਅਤੀਤ ਅਤੇ ਭਵਿੱਖ ਨੂੰ ਨਿਰਧਾਰਿਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਦਯੋਗ ਅਤੇ ਕੰਪਨੀਆਂ ਦੇ ਵਿਕਾਸ ਤੇ ਸਿਹਤ ਬੀਮੇ ਦੇ ਲਾਭ ਅਤੇ ਮਹੱਤਵ, ਉਹਨਾਂ ਦਾ ਦਾਇਰਾ ਅਤੇ ਨਵੀਨਤਕਾਰੀ ਰੁਝਾਨਾਂ ਵਾਸਤੇ ਚੁਣੌਤੀਆਂ, ਸੱਭਿਆਚਾਰਕ ਜਿਹੜੀ ਸਮੱਸਿਆਵਾਂ ਜਿਵੇਂ ਮਾਰਕੀਟਿੰਗ ਸਮੱਸਿਆਵਾਂ ਅਤੇ ਮੁਕਾਬਲੇਬਾਜ਼ੀ ਦਾ ਸਾਹਮਣਾ ਕਰਨਾ, ਇੱਦਾਂ ਦੀ ਬਾਰੇ ਅਸੀਂ ਜਾਣਕਾਰੀ ਸਾਂਝੀ ਕਰਨਾ ਚਾਹਾਂਗੇ। ਸਿਹਤ ਬੀਮਾ ਕੰਪਨੀਆਂ ਨਾਲ ਅਤੇ ਇਹ ਵੀ ਪੇਂਡੂ ਖੇਤਰਾਂ ਦੇ ਲੋਕ ਪੜ੍ਹੇ ਲਿਖੇ ਲੋਕਾਂ ਦੇ ਨਾਲ ਬੀਮਾ ਕਰਨ ਤੋਂ ਝਿਜਕਦੇ ਨੇ। ਜਿਵੇਂ ਭਾਰਤ ਵਿੱਚ ਸਿਹਤ ਬੀਮਾ ਜਿਹੜਾ ਨਾ ਇੱਕ ਨਜ਼ਦੀਕੀ ਦ੍ਰਿਸ਼ ਆਪਾਂ ਨੂੰ ਦੇਖਣਾ ਚਾਹੀਦਾ। ਜਦੋਂ ਵਿਸ਼ਵ ਭਰ ਵਿੱਚ ਬੀਮੇ ਨੂੰ ਮਾਨਤਾ ਨਹੀਂ ਸੀ ਦਿੱਤੀ ਗਈ ਸੀ, ਇਸ ਨੂੰ ਸਭ ਤੋਂ ਪਹਿਲਾਂ ਭਾਰਤ ਵਿੱਚ ਬ੍ਰਿਟਿਸ਼ ਦੁਆਰਾ ਪੇਸ਼ ਕੀਤਾ ਗਿਆ ਸੀਗਾ, ਅਤੇ ਇਸ ਤੋਂ ਬਾਅਦ ਪਿਛਲੇ 50 ਸਾਲ ਵਿੱਚ ਭਾਰਤ ਨੇ ਸਿਹਤ ਸੁਧਾਰ ਅਤੇ ਸਿਹਤ ਬੀਮੇ ਦੇ ਤੇਜ਼ੀ ਨਾਲ ਵਿਕਾਸ ਕੀਤਾ। ਵਿਕਾਸ ਦੇ ਬਾਵਜੂਦ ਭਾਰਤ ਅਜੇ ਵੀ ਹੈ ਸਿਹਤ ਸੂਚਕਾਂ ਦੇ ਮਾਮਲੇ ਵਿੱਚ ਸ਼੍ਰੀਲੰਕਾ, ਚੀਨ ਅਤੇ ਵੀਅਤਨਾਮ ਵਰਗੇ ਹੋਰ ਵਿਕਸਿਤ ਅਤੇ ਵਿਕਾਸਸ਼ੀਲ ਦੇਸ਼ਾਂ ਤੋਂ ਬਹੁਤ ਪਿੱਛੇ ਹੈ। ਅਜੋਕੇ ਸੰਸਾਰ ਵਿੱਚ ਸਿਹਤ ਬੀਮਾ ਪਰਿਵਾਰਾਂ ਲਈ ਇੱਕ ਮਹੱਤਵਪੂਰਨ ਲੋੜ ਬਣ ਗਿਆ, ਅਤੇ ਭਾਰਤ ਇੱਕ ਅਜਿਹਾ ਦੇਸ਼ ਹੈ ਜਿਸ ਵਿੱਚ ਬਹੁਤ ਜ਼ਿਆਦਾ ਆਬਾਦੀ ਹੈ। ਸਿਹਤ ਬੀਮੇ ਦੀ ਵਿਸ਼ਾਲ ਗੁੰਜਾਇਸ਼ ਵਾਲਾ ਇੱਕ ਬਾਜ਼ਾਰ ਪ੍ਰਦਾਨ ਕਰਦਾ ਹੈ। ਬੀਮੇ ਦੀ ਜਿਹੜੀ ਜੜ੍ਹਾਂ ਹੈ ਇਰਾਕ ਵਿੱਚ ਬੇਬੀਲੋਨੀਆ ਵਿੱਚ ਪਾਸ ਲੱਭੀਆਂ ਜਾ ਸਕਦੀਆਂ ਨੇ। ਇੱਕ ਅਭਿਆਸ ਬੀਮੇ ਦੇ ਸਮਾਨ ਹੁੰਦਾ ਹੈ, ਪਰ ਜਿਵੇਂ ਕਿ ਅਸੀਂ ਜਾਣਦੇ ਹਾਂ ਅੱਜ ਲੜਨ ਦੀ ਮਹਾਨ ਅੱਗ ਜਾਂ ਪਤਾ ਲਗਾਇਆ ਜਾ ਸਕਦਾ ਹੈ। ਇਸ ਘਟਨਾ ਤੋਂ ਬਾਅਦ ਨਿਕੋਲਸ ਬਾਰਬਨ ਨੇ ਪਹਿਲੀ ਬੀਮਾ ਕੰਪਨੀ ਖੋਲੀ। 18ਵੀਂ ਸਦੀ ਦੇ ਅੰਤ ਵਿੱਚ ਲੇਡੀਜ਼ ਨੇ ਆਪਣੀਆਂ ਬੀਮਾ ਕੰਪਨੀਆਂ ਨਾਲ ਸ਼ੁਰੂਆਤ ਕੀਤੀ। 18ਵੀਂ ਸਦੀ ਚ ਪਹਿਲੀ ਜਨਰਲ ਬੀਮਾ ਕੰਪਨੀ ਟ੍ਰਾਈਫਨ ਇੰਸ਼ੋਰੈਂਸ ਕੰਪਨੀ ਲਿਮਿਟਿਡ ਬ੍ਰਿਟਿਸ਼ ਦੁਆਰਾ ਸਨ 1850 ਵਿੱਚ ਕੋਲਕਾਤਾ ਵਿੱਚ ਸਥਾਪਿਤ ਕੀਤੀ ਗਈ ਸੀ, ਜਿਸ ਤੋਂ ਬਾਅਦ 1907 ਵਿੱਚ ਇੰਡੀਅਨ ਮਰਕੈਂਟਾਈਲ ਇੰਸ਼ੋਰੈਂਸ ਕੰਪਨੀ ਦੀ ਸਥਾਪਨਾ ਕੀਤੀ ਗਈ। ਫਿਰ 1928 ਵਿੱਚ ਵੀ ਇੰਡੀਅਨ ਇੰਸ਼ੋਰੈਂਸ ਕੰਪਨੀ ਨੇ ਸਰਕਾਰ ਨੂੰ ਜੀਵਨ ਅਤੇ ਗੈਰ ਜੀਵਨ
ਦੋਵਾਂ ਕਾਰੋਬਾਰਾਂ ਯਾਨੀ ਅਮਰੀਕਾ 2008 ਵਿੱਚ ਬਾਰੇ ਅੰਕੜਾ ਜਾਣਕਾਰੀ ਇਕੱਠੀ ਕਰਨ ਦੇ ਯੋਗ ਬਣਾਇਆ। ਉਸ ਤੋਂ ਬਾਅਦ ਸਨ 1956 ਵਿੱਚ ਜੀਵਨ ਬੀਮਾ ਦੇ ਰਾਸ਼ਟਰੀਕਰਨ ਲਈ ਅਗਵਾਈ ਕੀਤੀ ਗਈ ਤੇ 1972 ਵਿੱਚ ਵੱਧ ਰਹੇ ਮਾੜੇ ਵਿਰਾਸਿਆਂ ਅਤੇ ਭ੍ਰਿਸ਼ਟਾਚਾਰ ਦੇ ਨਾਲ 1 ਜਨਵਰੀ 1973 ਤੋਂ ਜਨਰਲ ਇੰਸ਼ੋਰੈਂਸ ਉਦਯੋਗ ਦਾ ਰਾਸ਼ਟਰੀਕਰਨ ਕੀਤਾ ਗਿਆ ਜਿਸ ਵਿੱਚ ਹੋਲਡਿੰਗ ਕੰਪਨੀ ਜਨਰਲ ਇੰਸ਼ੋਰੈਂਸ ਕਾਰਪੋਰੇਸ਼ਨ GIC ਦੇ ਅਧੀਨ ਚਾਰ ਸਹਾਇਕ ਕੰਪਨੀਆਂ ਸਨ। ਨਿਊ ਇੰਡੀਆ ਇੰਸ਼ੋਰੈਂਸ ਕੰਪਨੀ ਸੀ ਲਿਮਿਟਿਡ, ਨੈਸ਼ਨਲ ਇੰਸ਼ੋਰੈਂਸ ਕੰਪਨੀ ਲਿਮਿਟਿਡ ਤੇ ਓਰੀਐਂਟਲ ਇੰਸ਼ੋਰੈਂਸ ਕੰਪਨੀ ਅਤੇ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਲਿਮਿਟਿਡ ਸੀਗੀ। ਜੀਵਨ ਬੀਮੇ ਦੇ ਆਮ ਬੀਮੇ ਨੂੰ ਇੱਕ ਵੱਖਰੇ ਢਾਂਚੇ ਦੇ ਰਾਸ਼ਟਰੀਕਰਨ ਕੀਤਾ ਗਿਆ ਸੀਗਾ ਅਤੇ ਸਿਰਫ 1992 ਤੋਂ ਬਾਅਦ ਇੱਕ ਸਰਕਾਰ ਦੁਆਰਾ ਬਣਾਈ ਗਈ ਸੀ ਕਮੇਟੀ ਮਲਹੋਤਰਾ ਕਮੇਟੀ ਨੇ ਵਿਦੇਸ਼ੀ ਤੇ ਪ੍ਰਾਈਵੇਟ ਕੰਪਨੀਆਂ ਨੂੰ ਭਾਰਤ ਵਿੱਚ ਭਾਗੀਦਾਰੀ ਦੀ ਸਿਫਾਰਿਸ਼ ਕੀਤੀ ਸੀ। ਹਾਲਾਂਕਿ ਇਸ ਸਿਫਾਰਿਸ਼ ਨੂੰ ਲਾਗੂ ਕਰਨ ਵਿੱਚ ਲਗਭਗ 6 ਸਾਲ ਲੱਗ ਗਏ ਅਤੇ ਅੰਤ ਵਿੱਚ ਸਾਲ 2000 ਵਿੱਚ ਹੀ ਭਾਰਤੀ ਬਾਜ਼ਾਰ ਨਿੱਜੀ ਖੇਤਰ ਦੀ ਕੰਪਨੀਆਂ ਲਈ 26% ਦੀ ਹਿੱਸੇਦਾਰ ਨਾਲ ਖੋਲਿਆ ਗਿਆ ਜਿਸ ਵਿੱਚ ਵਿਦੇਸ਼ੀ ਮਾਲਕਾਂ ਦੇ ਅਧਿਕਾਰ ਨਹੀਂ ਸੀਗੇ। 80 ਦੇ ਦਹਾਕੇ ਦੇ ਸ਼ੁਰੂ ਵਿੱਚ ਸਾਰੇ ਹਸਪਤਾਲ ਸਰਕਾਰੀ ਮਲਕੀਅਤ ਦੇ ਸਨ ਪਰ ਨਿੱਜੀ ਡਾਕਟਰ ਦੇਖਭਾਲ ਅਤੇ ਬਹੁਤ ਜ਼ਿਆਦਾ ਡਾਕਟਰੀ ਖਰਚਿਆਂ ਦੇ ਨਾਲ ਸਿਹਤ ਬੀਮੇ ਦੀ ਜ਼ਰੂਰਤ ਵੱਧ ਗਈ ਤੇ ਉਪਰੋਕਤ ਬਾਜ਼ਾਰ ਕੰਪਨੀਆਂ ਨੇ ਮੈਡੀਕਲੇਮ ਦੇ ਨਾਮ ਨਾਲ ਸਿਹਤ ਬੀਮਾ ਵੇਚਣਾ ਸ਼ੁਰੂ ਕਰਤਾ। 1972 ਵਿੱਚ ਜਨਰਲ ਇੰਸ਼ੋਰੈਂਸ ਇੰਡਸਟਰੀ ਨੇ ਰਾਸ਼ਟਰੀਕਰਨ ਤੋਂ ਬਾਅਦ ਅਤੇ ਲੰਬੇ ਇੰਤਜ਼ਾਰ ਤੋਂ ਬਾਅਦ 1986 ਵਿੱਚ ਭਾਰਤ ਵਿੱਚ 30,000 ਰੁਪਏ ਦੀ ਬੀਮਾ ਸੀਮਾ ਦੇ ਨਾਲ ਸਿਹਤ ਬੀਮਾ ਪੇਸ਼ ਕੀਤਾ ਗਿਆ ਸੀਗਾ। ਸ਼ੁਰੂਆਤ ਵਿੱਚ ਪ੍ਰੀਮੀਅਮ ਮਨਸਮ ਮੱਧਮ ਸਨ ਪਰ ਕੰਪਨੀਆਂ ਨੂੰ ਭਾਰੀ ਵਾਅਦਿਆਂ ਦਾ ਸਾਹਮਣਾ ਕਰਨਾ ਪਿਆ ਜਿਸ ਕਾਰਨ ਕੰਪਨੀਆਂ ਨੂੰ ਅਸਲ ਵਿੱਚ ਘੱਟ ਪਿਆ। ਫਿਰ ਵੱਧਦੀ ਮੰਗ ਅਤੇ ਮੈਡੀਕਲ ਖਰਚਿਆਂ ਵਿੱਚ ਵੱਧਦੇ ਮੈਡੀਕਲ ਖਰਚਿਆਂ ਦੇ ਨਾਲ ਕੰਪਨੀਆਂ ਨੇ ਸਿਹਤ ਦੁਆਰਾ 3,00,000 ਰੁਪਏ ਦੀ ਰਕਮ ਦੇ ਨਾਲ ਸੀਮਾ ਤੱਕ ਬੀਮਾ ਦੇਣਾ ਸ਼ੁਰੂ ਕਰ ਦਿੱਤਾ ਤੇ ਸਾਲ 2000 ਦੀ ਸ਼ੁਰੂਆਤ ਤੱਕ GIC ਅਧੀਨ ਉਪਰੋਕਤ ਜਿਹੜੀ ਚਾਰ ਕੰਪਨੀਆਂ ਕੰਪਨੀਆਂ ਸੀਗੀਆਂ ਉਹ ਵਿਚਕਾਰ ਸੰਬੰਧ ਖਤਮ ਹੋ ਗਏ ਨੇ ਅਤੇ ਵਰਤਮਾਨ ਵਿੱਚ ਸੁਤੰਤਰ ਕੰਪਨੀਆਂ ਵਜੋਂ ਕੰਮ ਕਰ ਰਹੀਆਂ ਹਨ। 2000 ਦੇ ਅੰਤ ਵਿੱਚ ਬਹੁਤ ਸਾਰੀਆਂ ਵਿਦੇਸ਼ੀ ਕੰਪਨੀਆਂ ਨੇ ਭਾਰਤੀਆਂ ਭਾਈਆਂ ਵਾਲਾਂ ਨਾਲ ਭਾਰਤ ਵਿੱਚ ਕੰਮ ਕਰਨਾ ਸ਼ੁਰੂ ਕਰਤਾ ਐਲਾਨ ਕੀਤਾ ਉਹਨਾਂ ਨੇ ਪਰ ਸਾਰੀ ਕੰਪਨੀਆਂ ਨੇ ਸ਼ੁਰੂ ਨਹੀਂ ਸੀ ਕੀਤਾ। ਔਸਤਨ ਜਿਹੜੀ ਗਰੀਬ ਭਾਰਤੀ ਡਾਕਟਰੀ ਇਲਾਜ ਛੱਡਣ ਦੀ ਸੰਭਾਵਨਾ ਅਮੀਰਾਂ ਨਾਲੋਂ 6 ਗੁਣਾ ਜ਼ਿਆਦਾ ਹੈ। ਬਿਮਾਰੀ ਨੂੰ ਗੰਭੀਰ ਨਾ ਮੰਨਣ ਤੋਂ ਇਲਾਵਾ ਦੇਖਭਾਲ ਨਾ ਕਰਨ ਦਾ ਵੱਡਾ ਕਾਰਨ ਡਾਕਟਰੀ ਖਰਚਾ ਸੀਗਾ। ਇਸ ਸੰਦਰਭ ਵਿੱਚ ਸਿਹਤ ਬੀਮਾ ਨੇ ਜੇ ਖਰਚਿਆਂ ਨੂੰ ਘਟਾਉਣ ਲਈ ਇੱਕ ਮਹੱਤਵਪੂਰਨ ਵਿਕਲਪ ਮਤਲਬ ਇਸ ਸੰਦਰਭ ਵਿੱਚ ਜਿਹੜੀ ਸੀਮਾ ਹੈ ਬੀਮਾ ਹੈ ਉਹ ਜਿਹੜੇ ਖਰਚੇ ਸਾਡੇ ਜੇਬ ਤੇ ਭਾਰੀ ਪੈਂਦੇ ਹੈ ਉਹਨਾਂ ਨੂੰ ਘਟਾਉਣ ਵਾਸਤੇ ਇਹ ਬਹੁਤ ਵਧੀਆ ਵਿਕਲਪ ਹੈ ਮਹੱਤਵਪੂਰਨ ਵਿਕਲਪ ਹੈ। 1986 ਵਿੱਚ ਪਾਲੀ ਨੇ ਕਿਹਾ ਸੀ ਕਿ ਸਿਹਤ ਬੀਮੇ ਦਾ ਫੈਲਾਅ ਡਾਕਟਰੀ ਖਰਚੇ ਵਿੱਚ ਮਹੱਤਵਪੂਰਨ ਵਾਧੇ ਲਈ ਜ਼ਿੰਮੇਵਾਰ ਹੋ ਸਕਦਾ ਹੈ। ਵਿਦੇਸ਼ ਜਾਂ ਜੋ ਕਿ ਬੀਮੇ ਕਰਨ ਕੀਮਤਾਂ ਨੂੰ ਵਿਗਾੜ ਕੇ ਡਾਕਟਰੀ ਦੇਖਭਾਲ ਵਿੱਚ ਵੱਧ ਸਰੋਤ ਪੈਦਾ ਕਰ ਰਹੇ ਹਨ ਜ਼ਰੂਰੀ ਤੌਰ ਤੇ ਸਹੀ ਨਹੀਂ ਹੈ। ਸਿਹਤ ਦੇਖ ਰੇਖ ਟੈਕਨੋਲੋਜੀ ਫਾਰਮਾਸਿਟੀਕਲ ਲਾਗਤਾਂ ਦੀਆਂ ਵੱਧਦੀਆਂ ਲਾਗਤਾਂ ਦੇ ਨਾਲ ਬੀਮਾ ਰਹਿਤ ਲੋਕਾਂ ਲਈ ਮੁਸ਼ਕਲਾਂ ਵੱਧ ਰਹੀਆਂ ਨੇ ਇਸ ਲਈ ਸਿਹਤ ਬੀਮਾ ਜਿਹੜਾ ਹੈ ਸਿਰਫ ਸੰਭਾਲ ਲਈ ਫੰਡ ਦੇਣ ਵਿੱਚ ਮਦਦ ਕਰਦਾ ਹੈ ਸਗੋਂ ਦੌਲਤ ਦੀ ਹੈ ਉਹਦੀ ਰੱਖਿਆ ਵੀ ਕਰਦਾ ਹੈਗਾ ਤੇ ਸਿਹਤ ਬੀਮਾ ਅੱਜ ਦੇ ਇੱਕ ਲੋੜ ਹੈ ਜਿਸ ਨੂੰ ਨਜ਼ਰਅੰਦਾਜ਼ ਜਾਂ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਹਸਪਤਾਲ ਵਿੱਚ ਭਰਤੀ ਕਰਨ ਦੀਆਂ ਨੀਤੀਆਂ ਦੀ ਵੱਧਦੀ ਮੰਗ ਨਾਲ ਸਿਹਤ ਸੰਭਾਲ ਖਰਚਿਆਂ ਦਾ ਭੁਗਤਾਨ ਕਰਨ ਦੇ ਸਾਧਨ ਦੀ ਮੰਗ ਵਿੱਚ ਵਾਧੇ ਦਾ ਗਵਾਹ ਹੈ। ਨਈ ਹਸਪਤਾਲ ਚੇਨਾਂ ਦਾ ਵਿਕਾਸ, ਸੰਪੂਰਨ ਤੰਦਰੁਸਤੀ ਦੇ ਭਲਾ ਇਹ ਸਾਰੀ ਖੇਤਰਾਂ ਵਿੱਚ ਜਿਹੜਾ ਸਿਹਤ ਬੀਮਾ ਹੈ ਇਹਦੀ ਲੋੜ ਨੂੰ ਵਧਾਉਣਾ ਬਹੁਤ ਜ਼ਰੂਰੀ ਹੋ ਗਿਆ। ਡਾਕਟਰੀ ਲਾਗਤਾਂ ਦੀ ਮਹਿੰਗਾਈ, ਸੋਚ ਦੀ ਮਹਿੰਗਾਈ, ਉੱਚੇ ਦਰ ਦੀ ਵੱਧ ਰਹੀ ਹੈ, ਸਭ ਵੱਧ ਰਹੇ ਨੇ। ਇਸ ਲਈ
ਸਿਹਤ ਬੀਮਾ ਅੱਜ ਦੀ ਡੇਟ ਵਿੱਚ ਬਹੁਤ ਜ਼ਰੂਰੀ ਹੈ। ਹਰ ਇੱਕ ਪਰਿਵਾਰ ਨੂੰ ਬੀਮਾ ਜਿਸ ਤਰ੍ਹਾਂ ਤੁਸੀਂ ਦੱਸਿਆ ਕਰਾਉਣਾ ਚਾਹੀਦਾ ਹੈ, ਤੇ ਸਭ ਦੀ ਸਿਹਤ ਨੂੰ ਦੇਖਭਾਲ ਇੱਕ ਟੈਕਸ ਬਚਾਉਣ ਦਾ ਵੀ ਸਾਧਨ ਬਣ ਗਿਆ ਹੈਗਾ। ਭਾਰਤ ਵਿੱਚ ਪੁਰਾਣੇ ਬਿਮਾਰੀਆਂ ਤੇ ਜਾਗਰੂਕਤਾ ਵੱਧ ਰਹੀ ਹੈ। ਸਰਕਾਰ ਦੁਆਰਾ ਫੰਡਾਂ ਨੂੰ ਘਟਾਉਣ ਨਾਲ ਸਿਹਤ ਬੀਮੇ ਵਿੱਚ ਇੱਕ ਸੁਰੱਖਿਆ ਨਿਵੇਸ਼ ਕਰਨਾ ਬਹੁਤ ਮਹੱਤਵਪੂਰਨ ਹੈ, ਤੇ ਮੈਂ ਵੀ ਇਹੀ ਅਪੀਲ ਕਰਨਾ ਚਾਹੁੰਦਾ ਆਪਣੀ ਸਰਕਾਰ ਨੂੰ, ਆਪਣੇ ਜਿਹੜੇ ਗਰੀਬੀ ਤਬਕਾ ਹੈ ਕਿ ਆਪਣੇ ਜਿਹੜੇ ਤੁਹਾਡੇ ਖਰਚੇ ਹੈ ਉਹਨਾਂ ਨੂੰ ਘਟਾਉਣ ਵਾਸਤੇ ਆਪਾਂ ਇੰਸ਼ੋਰੈਂਸ ਜ਼ਰੂਰ ਕਰਾਈਏ, ਬੀਮਾ ਜ਼ਰੂਰ ਕਰਾਈਏ, ਪਰਿਵਾਰ ਦਾ ਬੀਮਾ ਕਰਾਈਏ। ਉਸ ਸਮੇਂ ਵਿੱਚ ਉਹ ਸਾਨੂੰ ਬੜਾ ਇੱਕ ਫਾਇਦੇਮੰਦ ਹੀ ਸਾਬਿਤ ਹੋਏਗਾ, ਉਹਦਾ ਕੋਈ ਨੁਕਸਾਨ ਨਹੀਂ ਹੈ, ਉਹਦਾ ਫਾਇਦਾ ਹੀ ਹੈ। ਇਸ ਕਰਕੇ ਮੇਰੀ ਇਹ ਅਪੀਲ ਹੈ ਕਿ ਜਿਹੜਾ ਬੀਮਾ ਖੇਤਰ ਹੈ, ਹਰ ਪਰਿਵਾਰ ਨੂੰ ਛੋਟੇ ਵੱਡੇ ਨੂੰ ਆਪਣਾ ਬੀਮਾ ਕਰਾਉਣਾ ਬਹੁਤ ਜ਼ਰੂਰੀ ਚਾਹੀਦਾ ਹੈਗਾ। ਫਿਲਹਾਲ ਇਹੀ ਮੈਂ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਜੀ। ਜੀ ਵਿਕਰਮ ਜੀ, ਮੈਂ ਤੁਹਾਨੂੰ ਧੰਨਵਾਦ ਕਰਨਾ ਚਾਹੂੰਗਾ, ਤੁਸੀਂ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕੀਤੇ। ਧੰਨਵਾਦ ਜੀ, ਮੈਂ ਵੀ ਤੁਹਾਡੀ ਬਹੁਤ ਜੀ ਤੁਹਾਡੇ ਵਿਚਾਰ ਸੁਣ ਕੇ ਬਹੁਤ ਚੰਗਾ ਲੱਗਿਆ, ਬਹੁਤ ਸਾਡੀ ਜਾਣਕਾਰੀ ਵਧੀ ਹੈ। ਧੰਨਵਾਦ ਪ੍ਰੀਤ ਜੀ, ਤੁਹਾਡਾ ਬਹੁਤ ਧੰਨਵਾਦ ਜੀ। ਧੰਨਵਾਦ, ਓਕੇ।